ਜ਼ਿਲ੍ਹਾ ਤਰਨਤਾਰਨ ਦੇ ਕਸਬਾ ਭੀਖੀ ਵਿੰਗ ਵਿਖੇ ਪਹੁੰਚੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਨੇ ਪ੍ਰੈਸ ਨਾਲ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਨੇ ਰੱਖੜ ਪੁੰਨਿਆ ਦੇ ਸਬੰਧ 'ਚ ਬਾਬਾ ਬਗਾਲਾ ਵਿਖੇ ਕੀਤੀ ਜਾ ਰਹੀ ਆਮ ਆਦਮੀ ਪਾਰਟੀ ਦੀ ਰੈਲੀ ਲਈ ਵੱਖ ਵੱਖ ਜਗ੍ਹਾ 'ਤੇ ਜਾ ਕੇ ਵਰਕਰਾਂ ਨਾਲ ਮੀਟਿੰਗ ਵੀ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਹਲਕਾ ਖੇਮਕਰਨ ਦੇ ਕਾਂਗਰਸੀ ਵਿਧਾਇਕ ਅਤੇ ਅਕਾਲੀ ਸਾਬਕਾ ਵਿਰਸਾ ਸਿੰਘ ਮਲਟੋਏ 'ਤੇ ਕਈ ਗੰਭੀਰ ਆਰੋਪ ਲਗਾ ਦਿੱਤੇ ਅਤੇ ਦੂਜੇ ਧੜੇ ਵੱਲੋਂ ਬਣਾਏ ਗਏ ਸੁਖਪਾਲ ਸਿੰਘ ਖਹਿਰਾ ਨੂੰ ਪ੍ਰਧਾਨ ਮੰਨਣ 'ਤੇ ਸਵਾਲ 'ਤੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਬਣਾਈ PSC ਸੁਪਰੀਮ ਹੈ ਅਤੇ ਪ੍ਰਧਾਨ ਦਾ ਫੈਸਲਾ ਵੀ ਉਹੀ ਕਰਦੀ ਹੈ ਅਤੇ ਉਹਨਾਂ ਨੇ ਵੀ ਅਸਤੀਫਾ ਦਿੱਤਾ ਹੈ ਅਤੇ ਪ੍ਰਧਾਨਗੀ ਦਾ ਅਹੁਦਾ ਖਾਲੀ ਪਿਆ ਹੈ। ਉਹਨਾਂ ਨੇ ਸੁਖਪਾਲ ਖਹਿਰਾ ਵੱਲੋਂ ਕੀਤੀ ਕਾਨਫਰੰਸ ਨੂੰ ਸਾਰੀਆਂ ਪਾਰਟੀਆਂ ਦਾ ਇਕੱਠ ਦੱਸਿਆ ਅਤੇ ਕਿਹਾ ਕਿ ਅਸੀਂ ਸ਼ਾਂਤੀ ਦਾ ਯਤਨ ਕਰ ਰਹੇ ਹਾਂ ਅਤੇ ਉਹ ਉਨਾ ਹੀ ਸਿਰੇ ਚੜੀ ਜਾ ਰਹੇ ਹਨ। ਉੱਧਰ ਰਣਜੀਤ ਸਿੰਘ ਦੀ ਰਿਪੋਰਟ ਬਾਰੇ ਉਹਨਾਂ ਕਿਹਾ ਕਿ ਜਿਹੜੇ ਜ਼ਿੰਮੇਦਾਰ ਹੈ ਉਹਨਾਂ ਨੂੰ ਸਖ਼ਤ ਸਜ਼ਾ ਮਿਲਣੀ ਚਾਹੀਦੀ ਹੈ। ਕੋਈ ਅਸੀਂ ਕਿਸੇ ਨੂੰ ਦੇਖ ਕੇ ਜਾਂ ਕਿਸੇ ਤੋਂ ਪਹਿਲਾਂ ਜਾਂ ਮਗਰੋਂ ਦਾ ਪ੍ਰੋਗਰਾਮ ਨਹੀਂ। ਆਮ ਆਦਮੀ ਪਾਰਟੀ ਵੱਲੋਂ 26 ਅਗਸਤ ਨੂੰ ਰੱਖੜ ਪੁੰਨਿਆ ਦੇ ਮੌਕੇ 'ਤੇ ਬਾਬਾ ਬਕਾਲਾ ਸਾਹਿਬ ਦੀ ਧਰਤੀ 'ਤੇ ਬਹੁਤ ਵੱਡੀ ਭਾਰੀ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ। ਉਹਦੇ ਲਈ ਵਲੰਟੀਅਰਾਂ ਨੂੰ ਪ੍ਰੇਰਿਤ ਕਰਨ ਲਈ ਇਹ ਮੀਟਿੰਗਾਂ ਰੱਖੀਆਂ ਨੇ। ਕੱਲ੍ਹ ਆ ਜਿਹੜੇ ਵਿਰਸੇ ਸਿੰਘ ਬਲਟੋਏ ਹੋ ਰਹੀ, ਆ ਸੁਖਪਾਲ ਭੁੱਲਰ ਹੋ ਰਹੀ, ਇਹ ਜਿਹੜੇ ਨਸ਼ੇ ਦੇ ਤਸਕਰ ਜਿਹੜੇ ਜਵਾਨੀਆਂ ਬਰਬਾਦ ਕਰਨੇ ਲੋਕ ਜਿਹੜੇ ਨੇ ਉਹਨਾਂ ਦੇ ਵਿਰੁੱਧ ਗੁੱਸਾ ਰੱਖਦੇ ਨੇ। ਪਹਿਲੀ ਗੱਲ ਤਾਂ ਇਹ ਹੈ, ਪਾਰਟੀ ਰਜਿਸਟਰਡ ਐਂਡ ਰਿਕੋਗਨਾਈਜ਼ਡ ਹੈ ਇਲੈਕਸ਼ਨ ਕਮਿਸ਼ਨ ਕੋਲ। ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਜਿਹੜਾ ਸਾਡਾ ਸੰਵਿਧਾਨ ਹੈ ਉਹਦੇ 'ਚ PAC ਸੁਪਰੀਮ ਹੈ ਜਿਹੜੀ ਦਿੱਲੀ ਦੇ ਵਿੱਚ ਜਿਹੜੀ ਪਾਰਟੀ ਨੂੰ ਰਨ ਕਰਦੀ ਹੈ, ਨੈਸ਼ਨਲ ਪਾਰਟੀ ਹੈ ਸਾਡੀ। ਸੋ PAC ਦੁਆਰਾ ਮੈਂ ਵੀ ਪ੍ਰਧਾਨ ਨਹੀਂ ਹੈਗਾ, ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇ ਰੱਖਿਆ, ਮੈਂ ਵਾਪਸ ਨਹੀਂ ਲਿਆ। ਉਹ ਅਹੁਦਾ ਹਜੇ ਖਾਲੀ ਪਿਆ। ਪਰ ਇਸ ਤਰ੍ਹਾਂ ਕੋਈ ਵਲੰਟੀਅਰਾਂ ਦੀ ਮੀਟਿੰਗ ਜਾਂ ਕੋਈ ਉਹਨੂੰ ਸੋ ਕਾਲਡ ਵਲੰਟੀਅਰ ਮੀਟਿੰਗ ਕਹਿੰਦੇ ਸੀਗੇ, ਪਰ ਉੱਥੇ ਆਏ ਸਾਰੀਆਂ ਪਾਰਟੀਆਂ ਦੇ ਬੰਦੇ ਸੀ। ਉੱਥੇ ਤੁਸੀਂ ਮਤੇ ਪਾਸ ਕਰਾ ਕੇ ਇਹ ਕੋਈ ਮੇਰੇ ਖਿਆਲ 'ਚ ਲੌਜਿਕ ਨਹੀਂ, ਉਹ ਰਿਕੋਗਨਾਈਜ਼ ਨਹੀਂ ਹੈਗੇ, ਕੋਈ ਅਥਾਰਟੀ ਨਹੀਂ ਹੈਗੀ। ਮਾਨ ਸਾਹਿਬ, ਅੱਜ ਵਿਧਾਇਕ ਦਲ ਦੀ ਮੀਟਿੰਗ ਹੋਈ ਆ, ਉੱਥੇ ਦੂਜਾ ਧੜਾ ਜਿਹੜਾ ਨਹੀਂ ਗਿਆ, ਤੇ ਕੀ ਤੁਸੀਂ ਸਮਝਦੇ ਜੇ ਕਿ ਅਸੀਂ ਸ਼ਾਂਤੀ ਦੇ ਯਤਨ ਕਰੀ ਜਾਂਦੇ ਹਾਂ, ਉਹ ਉਨੇ ਹੀ ਜ਼ਿਆਦਾ ਸਿਰ ਚੜੀ ਜਾਂਦੇ ਨੇ ਜੀ। ਉਹ ਕਹਿੰਦੇ ਪੱਗ ਦਾ ਰੰਗ ਵੀ ਸਾਡਾ ਹੋਰ ਹੈ। ਸੋ ਇਸ ਤਰ੍ਹਾਂ ਕਿਵੇਂ ਕਰ ਲੈਣਗੇ ਹੋਰ? ਇੱਕ ਦੇਖੋ, ਇੱਕ ਪਾਰਟੀ ਦਾ ਸੰਵਿਧਾਨ ਹੁੰਦਾ। ਖਹਿਰਾ ਸਾਹਿਬ ਖੁਦ ਐਕਸਪੀਰੀਅੰਸ ਦੇ, ਕਾਂਗਰਸ 'ਚ ਰਹੇ ਨੇ 20-22 ਸਾਲ, ਅਕਾਲੀ ਦਲ 'ਚ ਵੀ ਰਹੇ ਨੇ। ਸੋ ਉਹਨਾਂ ਨੂੰ ਤਾਂ ਪਤਾ ਹੀ ਹੈ ਨਾ ਕਿ ਪਾਰਟੀ ਦਾ ਜਿਹੜਾ ਇੱਕ ਸੰਵਿਧਾਨ ਹੁੰਦਾ ਉਹਦੇ ਮੁਤਾਬਕ ਚੱਲਣਾ ਪੈਂਦਾ, ਡਿਸਿਪਲਿਨ ਚੱਲਣਾ ਪੈਂਦਾ। ਦੇਖੋ, ਜਿਹੜੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਹੈ ਅਸੀਂ ਕਹਿੰਦੇ ਹਾਂ, ਪਹਿਲਾਂ ਤਾਂ ਜਨਤਕ ਕਰੋ। ਉਹ ਮੀਡੀਆ 'ਚ ਲੀਕ ਹੋਈ ਹੈ, ਔਰ ਲੀਕ ਕਿਵੇਂ ਹੋਈ ਹੈ? ਜਾਂ ਤਾਂ ਕੋਈ ਜਾਣ ਬੁੱਝ ਕੇ ਜਾਂ ਉਹਦੇ ਪਿੱਛੇ ਕੋਈ ਕਾਰਨ ਹੋਣਗੇ। ਜਸਟਿਸ ਰਣਜੀਤ ਸਿੰਘ ਨੇ ਸਾਰੇ ਜਿਹੜੇ ਉਹਦੇ ਵਿੱਚ ਰਿਕਮੈਂਡੇਸ਼ਨਾਂ ਦਿੱਤੀਆਂ ਨੇ ਲਾਗੂ ਕਰੋ। ਜਿਹਨੇ ਵੀ ਆਰਡਰ ਦਿੱਤੇ ਨੇ, ਜਿਹਨੇ ਵੀ ਉਸ ਵੇਲੇ ਗੋਲੀਆਂ ਚਲਾਈਆਂ ਨੇ, ਔਰ ਜਿਹੜੇ ਜ਼ਿੰਮੇਵਾਰ ਨੇ, ਸਖ਼ਤ ਤੋਂ ਸਖ਼ਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਤਾਂ ਕਿ ਫਿਊਚਰ ਦੇ ਵਿੱਚ ਕੋਈ ਇੱਦਾਂ ਦੀ ਹਿੰਮਤ ਨਾ ਕਰ ਸਕੇ। ਜਾਗਤੀ ਲੈ ਲਈ ਭੀਖੀਵਿੰਡ ਤੋਂ ਹਰਮਨ ਵਾਦ ਦੀ ਰਿਪੋਰਟ।